ਵਿਹਲਾ ਹੀ ਆ ਆਉਣਾ ਸਾਡੇ ਮਾਰ ਲੱਗਦਾ। ना बोल बेटा बेटा ना बोलना कि नहीं आ रहे हैं इतने की नाम इधर और की जो है अचोले चले जा रहे हाँ जी हाँ जी करते ਤੁਸੀਂ हाँ जी ਕਰਦੇ ਜਾ ਰਹੇ ਕਾਦੇ ਤੇ मोटरसाइकिल ਤੇ ਰੱਤੇ ਟ੍ਰੈਫਿਕ ਪੁਲਿਸ ਨੇ ਰੋਕਿਆ ਵਾ ਕੀ ਗਲਤ ਹੋਇਆ ਤੁਹਾਡਾ ਚਲਾਨ चलान नंबर प्लेट तो गाड़ियों हाँ जी ਓਕੇ ਠੀਕ ਹੈ ਨਾ ਚਲਾਨ ਜਿਹੜਾ हाँ जी हाँ जी ਦੂਜਿਆਂ ਨੂੰ ਕੀ ਸੰਦੇਸ਼ ਦੋਗੇ दूजिया कहे नंबर प्लेट लवाओ आपकी ਜ਼ਰੂਰੀ ਹੈ हाँ जी हाँ जी ਸਰ ਤੁਹਾਡਾ ਨਾਮ ਇੰਸਪੈਕਟਰ ਉਪਕਾਰ ਸਿੰਘ ਇੰਚਾਰਜ ਟ੍ਰੈਫਿਕ ਤਰਨਤਾਰਨ। ਸਰ ਤੁਸੀਂ ਅੰਦਰ ਇੱਥੇ ਨਾਕਾ ਲਗਾਇਆ ਵਾ ਤੇ ਕਿਸ ਤਰ੍ਹਾਂ ਇਹ ਮੋਟਰਸਾਈਕਲ ਕਈ ਨੰਬਰ ਨਹੀਂ ਹੈਗੇ ਕੋਈ ਬੁਲਟ ਵਾ ਪਟਾਕੇ ਮਾਰ ਰਹੇ ਆ ਕੀ ਕਹਿਣਾ ਚਾਹੋਗੇ ਅਸੀਂ ਸਾਰੇ ਤਰਨਤਾਰਨ ਸ਼ਹਿਰ ਵਾਸੀਆਂ ਨੂੰ ਬੜੀ ਵਾਰ ਅਪੀਲ ਕਰ ਚੁੱਕੇ ਆ ਤੇ ਬਿਨਾਂ ਡਾਕੂਮੈਂਟ ਤੋਂ ਬਾਹਰ ਨਾ ਨਿਕਲੋ, ਆਪਣੇ ਨੰਬਰ ਅੱਛੇ ਢੰਗ ਨਾਲ ਪ੍ਰੋਪਰ ਨੰਬਰ ਲਗਾ ਕੇ ਰੱਖੋ ਤੇ ਵਿਦਆਊਟ ਨੰਬਰ ਨਾ ਘੁੰਮੋ। ਤੇ ਜਾਂ ਜੇ ਬੁਲਟ ਤੇ ਪਟਾਕੇ ਪਾਉਂਦੇ ਆ ਉਹਨਾਂ ਨੂੰ ਕਈ ਵਾਰ ਵਾਰਨਿੰਗ ਦੇ ਚੁੱਕੇ ਆ। ਤਾਂ ਅਸੀਂ ਹੁਣ ਇਹਨਾਂ ਦੇ ਸਾਰਿਆਂ ਦੇ ਚਲਾਨ ਕਰਦੇ ਆ ਜਿਨ੍ਹਾਂ ਦੇ ਨੰਬਰ ਨਹੀਂ ਆ ਜਾਂ ਜਿਹੜੇ ਪਟਾਕੇ ਮਰਾਉਂਦੇ ਆ ਜਾਂ ਬਿਨਾਂ ਕਾਗਜ਼ਾਤਾਂ ਤੋਂ ਉਹਨਾਂ ਨੂੰ ਅਸੀਂ ਉਹਨਾਂ ਦੇ ਚਲਾਨ ਕਰਨੇ ਆ। ਸਰ ਜੇ ਟ੍ਰਿਪਲ ਰਾਈਡਿੰਗ ਕਰਦੇ ਨੇ ਟ੍ਰਿਪ ਰਾਈਡਿੰਗ ਸਾਰਾ ਚਲਾਨ ਆ ਜੀ। ਤੇ ਸਰ ਕਿੰਨਾ ਕੁ ਵੇਖਣ ਨੂੰ ਮਿਲਦਾ ਕਿ ਤੁਹਾਨੂੰ ਬਿਨਾਂ ਨੰਬਰੀ ਮੋਟਰਸਾਈਕਲ ਮਿਲ ਆ ਤੁਹਾਡੇ ਸਾਹਮਣੇ ਉਹ ਕਿੰਨੇ ਅੱਧੇ ਘੰਟੇ ਵਿੱਚ 20 ਮੋਟਰਸਾਈਕਲ ਬਿਨਾਂ ਨੰਬਰ ਤੋਂ ਕਾਬੂ ਕੀਤੇ ਆ। ਬੁਲਟ 3-4 ਬੁਲਟ ਤੇ ਜਿਹਨਾਂ ਦੇ ਪਟਾਕੇ ਮਰਾਉਂਦੇ ਨੰਬਰ ਵੀ ਨਹੀਂ ਆ।